जी अस्सलाम वालेकुम, मैं सरदार कमाल ते तुसी वेख रहे हो सरदार कमाल ऑफिशियल चैनल। रोड़ां दी शहजादी, चढ़दा पंजाब लहिंदा पंजाब, उन्होंने खिताब दिता है कि वाकई शहजादी है। आओ अज उस शहजादी ने तुहाडी मुलाकात करवाने हैं, अबीरा खान जी। अस्सलाम वालेकुम अबीरा। वालेकुम सलाम, की हाल है, किदां? मैं वधिया, तुसी सुनाओ। मैं वधिया, तुसी किदां? ठीक है, रब दा बड़ा करम है। होर घर सारे सब वधिया? ठीक है, वधिया है जी। ये जिहड़ी तुसी पंजाबी बोलदे आ, ये बड़ी जाके साडे दिलां दे वजदी है, साडे भी और चढ़दे पंजाब दे लोकां दे भी, और उन्हां नूं लगदा जिद्दां कोई साडी अपना कुड़ी फिरदी पई है। हां जी, ये किदां हैगी ज़बान? अच्छा, ये सर मैनू भी नहीं पता हैगा, लोग अक्सर आके मैं पुछते हैं ना, खास तौर फीमेल्स आके मिलदिया, गले ना लगदी अपनापन पंजाबी च ना। सो कभी इन्ना किसी भी एंकर नू मैं नहीं देखा कि फैमिलीज आके मिल रही, फीमेल आके गले लग रही, कह रही सानू यकीन नहीं हो रहा सी तेरे ना मिल रहे, इन्ना प्यार, ये रब दा करम आ। मैं कहती मेरा कोई कमाल नहीं, रब दा तां करम है। लेकिन ये अपना तुसी तां फैसलाबाद तो बिलोंग करदे? हाँ जी, फैसलाबाद। तां पिछों कित्थों आए तुसी, पार्टीशन च आए होणे? हाँ जी, मेरी जदों नानी अम्मा जिंदा सी ते ओह कहिंदे हुंदे सी अमृतसर दे आ। अच्छा, अमृतसर तो आए? हाँ जी। ओह फिर ओही गल होई ना वी तुसी वी दुआबे दे, असीं वी दुआबे दे, साडे घरां दी जिहड़ी ये बोली है इही है जिहड़ी तुसीं बोलदे आ, ये साडे घरां दी बोलदे। जद तुसीं बोलदे हुंदे ना ते मैनूं इदां ही लग रिहा हुंदा जिद्दां मेरे कोई चाचे दी धी है तां ओह रोड ते खड़ी है ते मैं इहनूं रश चों कढ लिआवां जा के। हाँ जी, बस सही है। तो ये सारे घर में यही जबान बोली जाती? हाँ जी, पंजाबी ज़्यादातर मैं ही बोलती घर के विच, ते मेरी थोड़ी घर वाले तो भी वो कहते हैं कि थोड़ी डिफरेंट आ तेरी पंजाबी, पता नहीं क्यों कहते हैं। ये पार्टीशन तो बाद हूँ चौथी ज छेवीं नस्ल चल पी हैं जी, तो छेवीं नस्ल के न्याण नहीं पता कि साढ़े जेडे बड़ वडेरे सी जो सा बजुर्ग से वो इदा की जबान बोलते सी, जे घर का रहन बहन इदा का सगा, ये थानू कि याद रहा? यकीन करो मैनू आप नहीं पता, बड़े लोग पुछते मैनू आप नहीं पता, बस मैं इंजी पंजाबी नॉर्मल ही बोलती सर, सारे लोग बोलते ना, कई लोग कहते तू सीखी आ या तू जानबूझ के ना एक लैंग्वेज अडॉप्ट की आ, तू जानबूझ के इंज बोलती। मैं नहीं, मेरी पंजाबी शुरू तो ही इंज दी है, तो मैं उंज ही बोलती हूँ। इदा दी? हाँ जी। अच्छा जी, सुने थानू दिलजीत दोसांझ जी ने भी उतों टैलीफोन किया और उन्होंने कहा कि मैं थोड़े नाल फिल्म च काम करना चाहना या तुसी मेरी फिल्म च काम करोगे, ये वाकई सही गल? सर तुहाडी जुबान मुबारक, फोन नहीं सी आया उन्हां दा। हाँ। उन्होंने इंस्टा ते ना अपने ऑफिशियल पेज ते अच्छा, मेरी वीडियो लाई। मतलब फोन भी आ जाएगा? ये कीड़ी गल, पता नहीं कदों आना। आ जाऊगा, हुण तो साल हो गया इस गल नूं, उन्हें भुल गए होणे, हुण याद आ जाऊगा उन्हें। उन्होंने ना उस वीडियो के नीचे मैं एक इंटरव्यू च किया सी, एक एंकर ने पूछा तुसी मतलब तुहाडी कोई ख्वाहिश, मैं क्या मैं दिलजीत दोसांझ जी ना काम करना चाहती मूवी च, तो उन्होंने फिर मेरा वो वीडियो का टोटा ला के कहा कि अबीरा जी थोड़ा पैगाम मेरे तक पहुँच गया, आप जरूर काम करांगे। ठीक है। हाँ जी, तो फैसलाबाद तो जब तुसी तुरे? हाँ जी। तो हुण तां लाहौर आ गए? हाँ जी, लाहौर आ। तो एक किदां थोड़े मन में ख्याल किदां आया कि मैं ये फील्ड नूं ज्वाइन कर लवां जी? हाँ जी, तो तलीम किन्नी अपनी? मैं एम ए पोलिटिकल साइंस किया, लेकिन जो ग्रेजुएशन की मैं कम्युनिकेशन की, तो चाह सी कि मैं कोई तगड़ी एंकर बनागी, मतलब क्राइम श्राइम जो नहीं होंगे, तो मैं जी बनागी जी तगड़ी क्राइम के जिदा बोलते हैं, तो फिर होर तरह की गल नहीं, अभी थोड़ा खबर दें जी अपने एक जनानी ने अपने बंदे बहुत कुटिया है, बहुत घट टाइम रब ने बहुत इज्जत दिती के चढ़दा पंजाब दे लोग इन्ना चाहंदे आ, लहिंदा पंजाब दे लोग इन्ना चाहंदे आ। नहीं, नहीं चढ़दा पंजाब तां लहिंदा पंजाब तां तुहानूं चाहंदा, तुहानूं पूरी दुनिया चाहंदी है। हाँ जी जी, जिथे जिथे पंजाबी बोलण वाले, पंजाबी समझण वाले, पंजाबी सुनण वाले बैठे आ, अबीरा खान उन्हां दे दिलां उत्ते राज करदी है। हाँ जी, हाँ जी, हाँ जी, ਇਦਾਂ ਹੈ ਕਿ ਨਹੀਂ ਹੈ? ਹਾਂ ਜੀ, ਕਾਫੀ ਮੁਲਕਾਂ ਤੋਂ ਲੋਕ ਆਉਂਦੇ ਹਨ, ਤੇ ਮੈਂ ਉਹਨਾਂ ਨੂੰ ਅਕਸਰ ਇਹ ਕਹਿੰਦੀ, ਮੈਂ ਕਿਹਾ ਤੁਸੀਂ ਅੰਗਰੇਜ਼ਾਂ 'ਚ ਰਹਿ ਕੇ ਵੀ ਮੇਰੀ ਹੀ ਪੰਜਾਬੀ ਸੁਣਦੇ ਹੋ? ਉਹ ਤਾਂ ਅੱਕੇ ਪਏ ਅੰਗਰੇਜ਼ੀ ਸੁਣ ਸੁਣ ਕੇ, ਉਹ ਤਾਂ ਕਹਿੰਦੇ ਵੀ ਸਾਡੇ ਨਿਆਣੇ ਹੁਣ ਜਿਹੜੇ ਅਗਲੀਆਂ ਨਸਲਾਂ ਨਾ ਉਹ ਨਿਆਣੇ ਹੁਣ ਅੰਗਰੇਜ਼ੀ ਬੋਲਦੇ। ਹਾਂਜੀ, ਤਾਂ ਉਹਨਾਂ ਨੂੰ ਕੰਨ ਤਰਸ ਗਏ ਕਿ ਸਾਡੇ ਜਿਹੜੇ ਨਿਆਣੇ ਆ ਜਾਂ ਸਾਡੇ
ਪਿਛਲੇ ਉਹ ਇਦਾਂ ਹੀ ਬੋਲਣ ਜਿੱਦਾਂ ਸਾਡੇ ਬਜ਼ੁਰਗ ਬੋਲਦੇ ਸੀ। ਹਾਂਜੀ ਹਾਂਜੀ। ਅੱਛਾ ਜੀ, ਤਾਂ ਰੋਡ ਸ਼ੋਅ ਕਰਦੇ ਹੋਇਆ ਤੁਹਾਨੂੰ ਤਰ੍ਹਾਂ ਤਰ੍ਹਾਂ ਦੇ ਲੋਕ ਮਿਲਦੇ ਆ, ਸ਼ਰਾਰਤੀ ਵੀ, ਸੀਰੀਅਸ ਵੀ, ਤਾਂ ਕਦੀ ਕਿਸੇ ਲਾਜਵਾਬ ਹੋ ਗਏ, ਉਹ ਕਿਸੇ ਨੇ ਐਸੀ ਗੱਲ ਕੀਤੀ ਹੋਵੇ, ਕੋਈ ਐਸਾ ਵਾਕਿਆ ਕੋਈ ਨਹੀਂ? ਬਹੁਤ ਸਾਰੇ ਇੰਝ ਦੇ ਹੁੰਦੇ ਲੋੜ ਦੇ ਨਿਆਣੇ, ਖਾਸ ਤੌਰ 'ਤੇ ਮੈਨੂੰ ਲੱਗਦਾ ਮੈਂ ਵਿਗਾੜਤੇ, ਹਾਲਾਂਕਿ ਮੈਂ ਨਹੀਂ ਸੀ ਚਾਹੁੰਦੀ ਨਿਆਣੇ ਵਿਗੜਨ। ਸਰ ਯਕੀਨ ਮੰਨੋ, ਹੁਣ ਇੱਕ ਬੱਚਾ ਵਾਇਰਲ ਹੋਇਆ, ਉਹ ਬੱਚਾ ਹੀ ਆ, ਉਹ ਆ ਕੇ ਕਹਿ ਰਿਹਾ ਮੈਂ ਤੇਰੇ ਨਾਲ ਵਿਆਹ ਕਰਾਉਣਾ, ਹੈ ਨਾ, ਉਹ ਪਿੱਛੇ ਪੈ ਗਿਆ ਅਚਾਨਕ। ਉਹ ਮੈਂ ਦੇਖਿਆ ਨਿਆਣਾ ਇੱਕ ਛੋਟਾ ਬਿਲਕੁਲ, ਜਿਹੜਾ ਬੜਾ ਹੀਰੋ ਜਿਹਾ ਬਣਿਆ ਸੀਗਾ। ਹਾਂਜੀ, ਤੇ ਹੁਣ ਉਹਨੂੰ ਵੇਖ ਕੇ ਨਾ ਦੂਜੇ ਨਿਆਣੇ ਵੀ ਆ ਜਾਂਦੇ ਕਹਿਣ ਕਿ ਅਸੀਂ ਤੇਰੇ ਨਾਲ ਵਿਆਹ ਕਰਾਉਣਾ। ਮੈਂ ਕਿਹਾ ਤੁਹਾਨੂੰ ਮੈਂ ਗੋਦ ਨਾ ਲੈ ਲਵਾਂ, ਇੰਨੇ ਨਿਆਣੇ ਆ, ਮੈਂ ਕੀ ਕਰਨਾ ਵਿਆਹ ਕਰਾ ਕੇ। ਅੱਛਾ ਜੀ, ਮਤਲਬ ਇੰਜ ਦੀਆਂ ਸ਼ੈਵਾਂ ਹੁੰਦੀਆਂ ਰਹਿੰਦੀਆਂ ਅਕਸਰ, ਬੱਚਿਆਂ ਦੇ ਕਲਿਪਸ ਵਾਇਰਲ ਹੁੰਦੇ। ਅੱਛਾ, ਵੀ ਨਿਆਣਿਆਂ ਨੂੰ ਚਾਹੀਦਾ ਵੀ ਤੁਹਾਨੂੰ ਅਕੈਡਮੀ ਵਿੱਚ ਤੁਹਾਡੇ ਸ਼ਾਗਿਰਦ ਹੋਣਾ, ਤੁਹਾਤੋਂ ਸਿੱਖਣਾ, ਉਹ ਸਾਰੇ ਤੁਹਾਨੂੰ ਵਿਆਹ ਦੇ ਕਹਿੰਦੇ? ਭੈਣ ਨਹੀਂ ਕਹਿੰਦਾ ਕੋਈ, ਬਾਜੀ ਨਹੀਂ ਕਹਿੰਦਾ ਹੈ, ਆ ਕੇ ਹੀ ਸਾਰੇ ਕਹਿੰਦੇ ਵਿਆਹ ਕਰਾਉਣਾ। ਨਹੀਂ, ਇਹ ਤਾਂ ਬੜੀ ਮਾੜੀ ਗੱਲ ਹੈ, ਤੁਸੀਂ ਇੱਦਾਂ ਕਹਿੰਦੇ ਬਾਜੀ ਮੈਂ ਵਿਆਹ ਕਰਾਉਣਾ ਜਾਂ ਭੈਣ ਮੈਂ ਵਿਆਹ ਕਰਾਉਣਾ, ਤਾਂ ਤੁਹਾਡੇ ਲਈ ਕੋਈ ਭੈਣ ਰਿਸ਼ਤਾ ਲੱਭ ਲੇਗੀ ਯਾਰ? ਤੁਸੀਂ ਇੱਦਾਂ ਤਾਂ ਨਾ ਕਰੋ ਵੀ ਜਿਹੜੀ ਭੈਣ ਹੈ ਉਹਨੂੰ ਤੁਸੀਂ ਵਿਆਹ ਦਾ ਕਹੀ ਜਾਓ, ਬੜੀ ਮਾੜੀ ਗੱਲ ਹੈ। ਹਾਂਜੀ, ਤਾਂ ਫਿਲਮ ਫੁਲਮ 'ਚ ਕੋਈ ਨਹੀਂ ਮੌਕਾ ਮਿਲਿਆ? ਫਿਲਮ 'ਚ ਮੌਕਾ ਮਿਲਿਆ ਸੀ ਅੰਨੀ ਦੇ ਮਜ਼ਾਕ, ਜੋ ਫਿਲਮ ਆਈ ਸੀ ਮੈਂ ਲੰਡਨ ਵੀ ਗਈ ਸੀ, ਲੇਕਿਨ ਉਹ ਥੋੜ੍ਹਾ ਕੁ ਰੋਲ ਦਾ ਇਸ਼ੂ ਹੋ ਗਿਆ ਸੀ ਅਤੇ ਮੈਂ ਫਿਰ ਮੂਵੀ ਨਹੀਂ ਸੀ ਕੀਤੀ, ਵਾਪਸ ਆ ਗਏ। ਨਹੀਂ, ਰੋਲ ਦਾ ਕੀ ਹੋਇਆ ਵੀ, ਰੋਲ ਛੋਟਾ ਸੀਗਾ ਜਾਂ ਤੁਹਾਡੇ ਮਿਆਰ ਦਾ ਨਹੀਂ ਸੀ? ਪਤਾ ਕੀ ਜਿਹੜਾ ਡਿਸਾਈਡ ਹੋਇਆ ਸੀ ਨਾ, ਜਿਹੜਾ ਕਰਕੇ ਮੈਂ ਗਈ ਸੀ, ਜੀ ਐਮੀ ਵਿਰਕ ਸਾਹਿਬ ਨੇ ਬੁਲਾਇਆ ਉਹਨਾਂ ਦੀ ਪ੍ਰੋਡਕਸ਼ਨ 'ਤੇ, ਮੈਂ ਪੁੱਛਿਆ ਵੀ ਨਹੀਂ, ਮੈਂ ਕਿਹਾ ਓਕੇ ਕੋਈ ਗੱਲ ਨਹੀਂ ਕੋਈ ਮਸਲਾ ਨਹੀਂ, ਤਦ ਕਰਕੇ ਉਹ ਮੂਵੀ ਨਹੀਂ ਕਰ ਪਾਈ। ਮੈਂ ਜ਼ਿਕਰ ਨਹੀਂ ਕੀਤਾ ਦੁਬਾਰਾ, ਮੈਂ ਕੁਛ ਨਹੀਂ ਕਿਹਾ, ਮੈਂ ਕਿਹਾ ਓਕੇ ਹੁਣ ਦੇਖੋ। ਨਹੀਂ, ਅਜੇ ਤਾਂ ਗਿਆ ਕੀ, ਅਜੇ ਤਾਂ ਜਵਾਨ ਜਹਾਨ ਹੈ, ਤਾਂ ਹੋਰ ਬੜੇ ਮੌਕੇ ਹੈ, ਜੇ ਬੜੀਆਂ ਫਿਲਮਾਂ ਚੜ੍ਹਦੇ ਪੰਜਾਬ ਦੀਆਂ, ਲੈਂਦੇ ਪੰਜਾਬ 'ਚ ਵੀ ਕੰਮ ਸ਼ੁਰੂ ਹੋ ਗਿਆ, ਤਾਂ ਤੁਹਾਡੇ ਵਰਗੇ ਫਨਕਾਰਾਂ ਦੀ, ਕਲਾਕਾਰਾਂ ਦੀ ਤਾਂ ਕਦਮ ਕਦਮ 'ਤੇ ਜ਼ਰੂਰਤ ਹੈ। ਹਾਂਜੀ, ਨਹੀਂ ਰੱਬ ਦਾ ਕਰਮ ਆ, ਚੜ੍ਹਦਾ ਪੰਜਾਬ ਦੇ ਲੋਕ ਹਲੇ ਵੀ ਅਪਰੋਚ ਕਰਦੇ ਆ, ਅਗਰ ਜ਼ਿੰਦਗੀ 'ਚ ਮੌਕਾ ਫੇਰ ਮਿਲਿਆ ਇਹੋ ਜਿਹਾ ਅੱਛਾ ਸਕ੍ਰਿਪਟ ਹੋਇਆ ਤੇ ਜ਼ਰੂਰ ਆਪਾਂ ਕੰਮ। ਅੱਛਾ, ਤਾਂ ਇਹ ਰੋਡ 'ਤੇ ਤੁਹਾਡਾ ਆਪਣਾ ਦਿਲ ਲੱਗਾ ਜਾਂ ਤੁਹਾਨੂੰ ਕੋਈ ਬੈਠਣ ਵਾਲਾ ਸ਼ੋਅ ਨਹੀਂ ਮਿਲ ਰਿਹਾ? ਹਾਏ ਰੱਬਾ ਸਰ, ਮੈਂ ਜਿੰਨਾ ਤੰਗ ਆ ਨਾ ਰੋਡ ਸ਼ੋਅ ਤੋਂ, ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਜਮਾਂ ਹੀ ਮੇਰਾ ਦਿਲ ਨਹੀਂ ਕਰਦਾ ਰੋਡ 'ਤੇ। ਹੁਣ ਦੇਖੋ ਚਾਰ ਚੈਨਲ, ਚਾਰੇ ਚੈਨਲ ਜਿਹੜੇ ਉਹਨਾਂ ਦੀ ਡਿਮਾਂਡ ਹੈ ਰੋਡ ਸ਼ੋਅ, ਉਹ ਮੈਂ ਕਿਹਾ ਤੁਸੀਂ ਮੈਨੂੰ ਸੜਕ 'ਤੇ ਸਾਰੀ ਉਮਰ ਰੱਖਣਾ ਵੀ ਨਹੀਂ, ਇੰਡੋਰ ਬਿਠਾ ਲਓ ਕਿਤੇ। ਸਹੀ, ਪਰ ਨਹੀਂ, ਉਹ ਕਹਿੰਦੇ ਤੂੰ ਰੋਡ ਸ਼ੋਅ ਵਧੀਆ ਕਰਦੀ ਹੈ। ਅੱਛਾ ਜੀ, ਹਾਂਜੀ, ਹੁਣ ਤਾਂ ਤੁਹਾਨੂੰ ਬਹੁਤ ਵੱਡੀ ਆਫਰ ਆਈ ਹੈ ਕਿਹਦੀ ਵਾਲੀ? ਉਸਤਾਦ ਆਫਤਾਬ ਇਕਬਾਲ ਸਾਹਿਬ ਜੀ। ਹਾਂਜੀ ਹਾਂਜੀ ਹਾਂਜੀ, ਲੇਕਿਨ ਉਹਨਾਂ ਨੇ ਵੀ ਰੋਡ ਸ਼ੋਅ ਦਾ ਕਹਿ ਦਿੱਤਾ। ਅੱਛਾ ਜੀ, ਹਾਂਜੀ, ਪਹਿਲੇ ਇਨਡੋਰ ਦਾ ਹੀ ਸੀ ਪਲਾਨ, ਪਰ ਉਹਨਾਂ ਨੇ ਕਿਹਾ ਕਿ ਨਹੀਂ, ਉਹ ਆਪ ਤੇ ਇੱਥੇ ਹੈ ਨਹੀਂ, ਦੁਬਈ ਆ। ਅੱਛਾ, ਨਹੀਂ, ਕੁਝ ਉਸਤਾਦ ਹੁੰਦੇ ਥੋੜੇ ਜਿਹੇ ਮੁਸ਼ਕਲ ਹੁੰਦੇ, ਆਫਤਾਬ ਇਕਬਾਲ ਸਾਹਿਬ ਥੋੜੇ ਜਿਹੇ ਦੇਖਣ 'ਚ ਮੁਸ਼ਕਲ ਹੈ। ਹਾਂਜੀ, ਜਦ ਉਹਨਾਂ ਦੇ ਕੋਲ ਜਾਓਗੇ ਨਾ ਤਾਂ ਉਹ ਬਿਲਕੁਲ ਹਲਵੇ ਵਰਗੇ ਮਿੱਠੇ ਆ। ਅੱਛਾ, ਪਹਿਲੇ ਪਹਿਲੇ ਨਾ ਕਈ ਲੋਕਾਂ ਨੇ ਮੈਨੂੰ ਕਿਹਾ ਇਸ ਤਰ੍ਹਾਂ ਹੀ ਨਾ, ਚੈਨਲ ਦੇ ਲੋਕਾਂ ਨੇ ਕਿ ਥੋੜ੍ਹੇ ਨਾ ਸਟ੍ਰਿਕਟ ਆ, ਗੁੱਸੇ ਵਾਲੇ ਆ, ਅਬੀਰਾ ਤੂੰ ਕਿੰਜ ਚੱਲੇਗੀ, ਕਿਉਂਕਿ ਮੇਰੀਆਂ ਜਿਹੜੀਆਂ ਜਿੰਨੇ ਵੀ ਚੈਨਲਾਂ 'ਤੇ ਮੈਂ ਕੰਮ ਕੀਤਾ, ਟੀਮਾਂ ਬਹੁਤ ਵਧੀਆ ਸੀ, ਇੰਝ ਟ੍ਰੀਟ ਕਰਦੀਆਂ ਸੀ ਜਿਸ ਤਰ੍ਹਾਂ ਮੈਂ ਨਿਆਣਾ ਹੈ ਨਾ, ਆਰਾਮ ਨਾਲ, ਮੈਂ ਵੀ ਹਮੇਸ਼ਾ ਆਰਾਮ ਨਾਲ ਸਾਰਿਆਂ ਨਾਲ ਗੱਲ ਕਰਦੀ। ਸੋ ਉਹਨਾਂ ਨੇ ਕਿਹਾ ਕਿ ਉਹ ਤਾਂ ਸਖ਼ਤ ਅਲਫਾਜ਼ ਬੋਲਣਗੇ, ਉੱਚੀ ਆਵਾਜ਼ 'ਚ ਬੋਲਣਗੇ, ਤੂੰ ਤਾਂ ਰੋ ਲੱਗ ਜਾਣਾ। ਅਤੇ ਮੈਂ ਕਿਹਾ ਅੱਛਾ, ਮੈਂ ਡਰ ਗਈ ਪਹਿਲੇ, ਮੈਂ ਫਿਰ ਨਾ ਥੋੜ੍ਹਾ ਪਿੱਛੇ ਹਟ ਗਈ, ਮੈਂ ਕਿਹਾ ਨਹੀਂ ਕਰਦੇ ਕੰਮ, ਡਾਂਟਣਗੇ ਅਤੇ ਮੈਂ ਤਾਂ ਨਹੀਂ ਸਹਿ ਸਕਦੀ। ਅਤੇ ਉਹ ਨਾ ਫਿਰ ਜਦੋਂ ਉਹਨਾਂ ਨੇ ਫੋਨ 'ਤੇ ਗੱਲ ਕੀਤੀ ਨਾ, ਤਾਂ ਟੋਟਲੀ ਡਿਫਰੈਂਟ, ਇੰਨੇ ਪਿਆਰ ਨਾਲ ਗੱਲ ਕੀਤੀ, ਮੈਨੂੰ ਇੰਝ ਲੱਗਾ ਹੀ ਨਹੀਂ ਕਿ ਮੈਂ ਫਸਟ ਟਾਈਮ ਉਹਨਾਂ ਨਾਲ ਗੱਲ ਕਰ ਰਹੀ ਹਾਂ। ਮੈਂ ਨਾ, ਉਹਨਾਂ ਨੇ ਮੈਨੂੰ ਪੁੱਛਿਆ ਹਾਉ ਆਰ ਯੂ, ਮੈਂ ਕਿਹਾ ਮੈਂ ਠੀਕ ਹੂੰ ਸਰ, ਕਹਿੰਦੇ ਅਬੀਰਾ ਉਰਦੂ ਨਹੀਂ ਬੋਲ, ਤੂੰ ਪੰਜਾਬੀ ਬੋਲ, ਉਦਾਂ ਹੀ ਬੋਲ ਜਿੱਦਾਂ ਬੋਲਦੀ। ਹਾਂਜੀ, ਪੰਜਾਬੀ ਬੋਲ, ਅਤੇ ਮੈਨੂੰ ਤੇਰੀ ਪੰਜਾਬੀ ਬਹੁਤ ਵਧੀਆ ਲੱਗਦੀ। ਅਤੇ ਉਸ ਵਕਤ ਮੈਨੂੰ ਲੱਗਾ ਕਿ ਵਾਕਈ ਮੈਂ 4 ਸਾਲ ਅਗਰ ਮਿਹਨਤ ਕੀਤੀ ਆ ਤਾਂ ਵਾਕਈ ਮੈਂ ਕੁਛ ਹੈ। ਅੱਛਾ, ਜਿੱਦਾਂ ਤੁਸੀਂ ਪੰਜਾਬੀ ਬੋਲਦੇ ਹੋ, ਹਾਂਜੀ, ਅੱਗੋਂ ਤੁਸੀਂ ਆਪਣੇ ਨਿਆਣਾਂ ਨੂੰ ਵੀ ਚਾਹੋਗੇ ਇਸ ਤਰ੍ਹਾਂ ਪੰਜਾਬੀ ਬੋਲਣ? ਜੀ ਬਿਲਕੁਲ, ਬੋਲਣੀ ਚਾਹੀਦੀ ਆਪਣੀ ਮਾਂ ਬੋਲੀ। ਆਪਾਂ ਪੰਜਾਬ 'ਚ ਰਹਿੰਦੇ, ਆਪਾਂ ਕਿਹੜਾ ਅਮੈਰੀਕਾ 'ਚ ਰਹਿੰਦੇ ਹਾਂ, ਹੈ ਨਾ, ਹਰ ਲੈਂਗੁਏਜ, ਮਤਲਬ 3 ਲੈਂਗੁਏਜ ਤਾਂ ਮਸਟ ਪਾਕਿਸਤਾਨ ਦੇ ਵਿੱਚ ਰਹਿ ਕੇ ਆਉਣੀ ਚਾਹੀਦੀ। ਇੱਕ ਉਰਦੂ ਆਪਣੀ ਨੈਸ਼ਨਲ ਲੈਂਗੁਏਜ ਆ, ਅਤੇ ਮਦਰ ਟੰਗ ਪੰਜਾਬੀ, ਅਤੇ ਇੰਗਲਿਸ਼ ਤੁਹਾਨੂੰ ਪਤਾ ਵਾ ਇੰਟਰਨੈਸ਼ਨਲ, ਉਹ ਮਜਬੂਰੀ ਆ, ਮਜਬੂਰੀ ਆ, ਉਹ ਸਿੱਖਣੀ ਪੈਣੀ ਤੁਹਾਨੂੰ, ਉਹ ਮਜਬੂਰੀ ਆ। ਹਾਂਜੀ, ਹੁਣ ਤਾਂ ਇੱਦਾਂ ਹੋ ਗਿਆ ਨਾ ਵੀ ਪਿਓ ਕਹਿ ਰਿਹਾ ਵੀ ਪੰਜਾਬੀ ਬੋਲੋ, ਮਾਂ ਕਹਿ ਰਹੀ ਆ ਇੰਗਲਿਸ਼ ਬੋਲੋ, ਹਾਂਜੀ, ਟੀਚਰ ਕਹਿ ਰਹੇ ਉਰਦੂ ਬੋਲੋ, ਹਾਂਜੀ, ਉਹ ਬੱਚਾ ਵਿਚਾਰਾ ਨਾ ਖਿਚੜ ਮਿਚੜ ਜਿਹਾ ਹੋ ਜਾਂਦਾ, ਉਹਨੂੰ ਪਤਾ ਨਹੀਂ ਮੈਂ ਕੀ ਬੋਲਣਾ। ਪਿਛਲੇ ਦਿਨ ਮੈਂ ਇੱਕ ਵਿਆਹ 'ਤੇ ਗਿਆ, ਉੱਥੇ ਉਹ ਚੰਗਾ ਭਲਾ ਸਾਡਾ ਗਾਣਾ, ਦੇਸਾਂ ਦਾ ਰਾਜਾ, ਮੇਰੇ ਬਾਬਲ ਦਾ ਪਿਆਰਾ, ਅਮੜੀ ਦੇ ਦਿਲ ਦਾ ਸਹਾਰਾ, ਵੀਰ ਮੇਰਾ ਘੋੜੀ ਚੜਿਆ, ਉਹ ਕੁਛ ਮੈਂ ਸੁਣਿਆ ਪੁੱਠਾ ਜਿਹਾ ਵੀ, ਉਹ ਕਹਿ ਰਹੀ ਸੀ ਆਪਣਾ ਕੰਟਰੀ ਕਾ ਸ਼ਹਿਜ਼ਾਦਾ, ਮੇਰੇ ਪਾਪਾ ਕਾ ਪਿਆਰਾ, ਮੇਰੀ ਅੰਮੀ ਕੇ ਹਾਰਟ ਕਾ ਸਹਾਰਾ, ਬਰੋ ਮੇਰਾ ਇਹ ਪਰ ਚੜਿਆ। ਮੈਂ ਅੱਛਾ ਭਲਾ ਤੁਸੀਂ ਸਾਡਾ ਦੇਸਾਂ ਦਾ ਰਾਜਾ ਖਰਾਬ ਕਰਤਾ ਹੈ? ਉਹ
ਅੱਛਾ ਤਾਂ ਮੁਸਤਕਬਲ ਛੁੱਟ ਤੁਸੀਂ ਕੀ ਸੋਚਿਆ ਕਿੱਦਾਂ ਉਹ ਆਪਣਾ ਸ਼ੋਅ ਕਰਨ ਦਾ ਇਰਾਦਾ ਜਾਂ ਨਹੀਂ ਆਪਣਾ ਆਪਣਾ ਤੇ ਕਰਦੇ ਪਏ ਆ ਸਰ ਕਿਉਂਕਿ ਸਟਾਰਟ ਲਿਆ ਸੀ ਆਪਣੇ ਚੈਨਲ ਤੋਂ ਹੀ ਨਾ YouTube ਚੈਨਲ ਤੋਂ ਅੱਛਾ ਜੀ ਤੇ ਆਪਣਾ ਤੇ ਚੱਲ ਹੀ ਰਿਹਾ ਵਾ ਲੇਕਿਨ ਮੈਨੂੰ ਬੜਾ ਚਾਅ ਵਾ ਕਿ ਮੈਂ ਕੋਈ ਇਨਡੋਰ ਵੀ ਕਰਾਂ ਕਿ ਸਾਰੀ ਜ਼ਿੰਦਗੀ ਹੁਣ ਸੜਕਾਂ ਤੇ ਰਹਿਣਾ ਮੈਂ ਤਾਂ ਇਹੀ ਕਹੂੰਗਾ ਚੈਨਲ ਵਾਲਿਆਂ ਨੂੰ ਕਿ ਵੀ ਦੇਖੋ ਬਿਠਾ ਲਓ ਯਾਰ ਕੁਝ ਕੁੜੀ ਕਹਿੰਦੀ ਹੈ ਤੈਨੂੰ ਬਿਠਾਓ ਯਾਰ ਹੋਸ਼ਿਆਰੀ ਉਹ ਨਾ ਪਤਾ ਕੀ ਸਰ ਇੱਕ ਤੇ ਉਹ 3 ਸ਼ੋਅ ਹਫ਼ਤੇ ਦੇ ਕੱਢਣਾ ਉੱਪਰੋਂ 10-10, 11-11 ਘੰਟੇ ਲੱਗ ਜਾਂਦੇ ਨਾ ਅੱਛਾ ਨਹੀਂ ਉਦੋਂ ਸੀਗਾ ਹੁਣ ਤਾਂ ਬੜਾ ਟਾਈਮਿੰਗ ਉਹਨਾਂ ਦੀ ਸੈੱਟ ਹੋਈ ਹੋਈ ਹੈ ਅੱਛਾ ਕਿ 2 ਵਜੇ ਜਾਂਦੇ ਆ 7:30-8 ਵਜੇ ਮੇਰੇ ਜਾਣ ਤੋਂ ਬਾਅਦ ਇਹਨਾਂ ਨੇ ਸਹੀ ਕਰਨੀ ਸੀ ਪਹਿਲੇ ਵੀ ਕੀਤੀ ਨਹੀਂ ਹਾਂਜੀ ਪਹਿਲੇ ਕਰ ਲੈਂਦੇ ਤਾਂ ਅਬੀਰਾ ਉਹਨਾਂ ਦੇ ਕੋਲ ਹੁੰਦੀ ਹਾਂਜੀ ਫਿਰ ਆਪਣਾ ਚੈਨਲ ਚਲਾਉਣਾ ਔਖਾ ਹੋ ਗਿਆ ਸੀ ਅੱਛਾ ਅੱਛਾ ਹਾਂਜੀ ਤੇ ਤਦ ਕਰਕੇ ਫਿਰ ਥੋੜ੍ਹਾ ਮੇਰੇ ਲਈ ਮੁਸ਼ਕਿਲ ਅੱਛਾ ਹੁਣ ਤਾਂ ਮਾਸ਼ਾਅੱਲਾ ਤੁਸੀਂ ਬਹੁਤ ਨਾਮ ਹੋ ਗਿਆ ਤੁਹਾਡਾ ਜੀ ਹਿੱਟ ਹੋ ਗਏ ਜੀ ਤਾਂ ਆਪਣਾ ਖਾਨਦਾਨ ਵਿੱਚ ਰਿਸ਼ਤੇਦਾਰਾਂ ਵਿੱਚ ਖੁਸ਼ ਹੁੰਦੇ ਜਾਂ ਸੜਦੇ ਆ ਸ਼ੁਰੂ ਸ਼ੁਰੂ ਚ ਬਹੁਤ ਕ੍ਰਿਟੀਸਾਈਜ਼ ਕਰਦੇ ਸੀ ਹੁਣ ਤੇ ਆਪ ਕਹਿੰਦੇ ਸਾਡੇ ਰਿਸ਼ਤੇਦਾਰ ਆ ਅੱਛਾ ਜੀ ਹੁਣ ਤੁਸੀਂ ਨਹੀਂ ਮੰਨਦੇ ਹੁਣ ਨਹੀਂ ਨਹੀਂ ਮੈਂ ਇੰਜ ਦੀ ਨਹੀਂ ਆ ਮੈਂ ਹਲੇ ਵੀ ਖੁਸ਼ ਹੋ ਕੇ ਮਿਲਦੀ ਆ ਹੁਣ ਤਾਂ ਕਹਿੰਦੇ ਵੀ ਮੇਰੇ ਦੂਰ ਦੇ ਮਾਮੇ ਦੀ ਧੀ ਹੈ ਇੱਦਾਂ ਹੀ ਹੈ ਹਾਂਜੀ ਅੱਛਾ ਤਾਂ ਇੱਥੋਂ ਪਾਕਿਸਤਾਨ ਨੂੰ ਕਦੀ ਨਹੀਂ ਤੁਹਾਨੂੰ ਆਫਰ ਆਈ ਚਲੋ ਐਡੀ ਸੋਹਣੀ ਪੰਜਾਬੀ ਬੋਲਣ ਵਾਲੇ ਮਸਲਾ ਇਹ ਨਾ ਵੀ ਹੁਣ ਤੁਸੀਂ ਇਹ ਪੰਜਾਬੀ ਬੋਲ ਰਹੇ ਆ ਤਾਂ ਦੂਜੇ ਇਹ ਪੰਜਾਬੀ ਨਹੀਂ ਬੋਲਣ ਹਾਂਜੀ ਐਂਜੀ ਆਫਰ ਆਈ ਸੀ ਇੱਕ ਮੂਵੀ ਦੀ ਪਰ ਉਹ ਕਰ ਨਹੀਂ ਪਾਏ ਲੇਕਿਨ ਅਗਰ ਅੱਛੀ ਆਫਰ ਆਏਗੀ ਜ਼ਰੂਰ ਕਰਾਂਗੇ ਕਿਉਂਕਿ ਹੁਣ ਸਾਡੇ ਇੱਥੇ ਪੰਜਾਬ 'ਚ ਫਿਲਮਾਂ ਬਣਨੀਆਂ ਸ਼ੁਰੂ ਹੋ ਗਈਆਂ ਅੱਛਾ ਗਵਰਨਮੈਂਟ ਨੇ ਬਜਟ ਦਿੱਤਾ ਕੋਈ 2 ਅਰਬ ਰੁਪਈਏ ਦਾ ਸੁਣਿਆ ਤਾਂ ਸਟੂਡੀਓ ਵੀ ਨਵੇਂ ਬਣ ਰਹੇ ਆ ਔਰ 20 ਫਿਲਮਾਂ ਬਣਨੀਆਂ ਤਾਂ ਜੇ ਕੋਈ ਅੱਛਾ ਚਾਂਸ ਮਿਲੇ ਤਾਂ ਤੁਸੀਂ ਫਿਲਮ ਕਰੋਗੇ ਨਾ ਜ਼ਰੂਰ ਕਰਾਂਗੀ ਸਰ ਮੈਨੂੰ ਮੇਰੀ ਖਵਾਹਿਸ਼ ਵੀ ਆ ਕਿਉਂਕਿ ਮੇਰੀ ਜ਼ਿਆਦਾ ਫਿਰ ਉੱਧਰ ਹੀ ਜਾਂਦਾ ਧਿਆਨ ਚੜ੍ਹਦਾ ਪੰਜਾਬ ਵੱਲ ਪਤਾ ਨਹੀਂ ਹੋਰੇ ਕੀ ਐਸਾ ਸਰ ਮੈਂ ਲਹਿੰਦਾ ਪੰਜਾਬ ਦੀ ਧੀ ਹਾਂ ਮੈਨੂੰ ਪਤਾ ਲੇਕਿਨ ਨਾ ਜਿੰਨੀ ਇੱਜ਼ਤ ਚੜ੍ਹਦਾ ਪੰਜਾਬ ਦੇ ਲੋਕ ਕਰਦੇ ਪਤਾ ਨਹੀਂ ਸ਼ਾਇਦ ਇਹ ਮੈਨੂੰ ਲੱਗਦਾ ਵਾ ਮੈਂ ਗਲਤ ਵੀ ਹੋ ਸਕਦੀ ਹਾਂ ਨਹੀਂ ਨਹੀਂ ਉਹ ਬਹੁਤ ਇੱਜ਼ਤ ਕਰਦੇ ਔਰ ਬਹੁਤ ਪਿਆਰ ਕਰਦੇ ਆ ਕਿਉਂਕਿ ਮੈਂ ਵੀ ਅੰਮ੍ਰਿਤਸਰ ਜਾ ਕੇ ਇੱਕ ਫਿਲਮ ਦੀ ਸ਼ੂਟਿੰਗ ਕੀਤੀ ਸੀਗੀ ਤਾਂ ਮੈਂ ਉਹਨਾਂ ਲੋਕਾਂ ਨੂੰ ਜਾਣਦਾ ਤਾਂ ਨਹੀਂ ਸੀ ਮੈਂ ਤਾਂ ਇੱਥੋਂ ਪਾਕਿਸਤਾਨ ਨੂੰ ਗਿਆ ਸੀ ਮੈਂ ਪਰਾਉਣਾ ਸੀਗਾ ਜੀ ਤਾਂ ਉਹ ਪਹਿਲੇ ਇੱਕ ਮੁੰਡਾ ਆਇਆ ਮੈਨੂੰ ਕਾਫੀ ਦੇ ਗਿਆ ਦੁੱਧ ਕਾਫੀ ਜੀ ਉਹ ਮੈਂ ਪੀਤੀ ਫਿਰ ਘੜੀ ਨੂੰ ਫਿਰ ਆ ਗਿਆ ਕਾਫੀ ਲੈ ਕੇ ਫਿਰ ਆ ਗਿਆ ਉਹ 4ਥੀ 5ਵੀਂ ਵਾਰੀ ਆਇਆ ਮੈਂ ਕਿਹਾ ਪੁੱਤ ਕੀ ਹੋਇਆ ਮੈਂ ਕਾਫੀ ਪੀ ਜਾਣੀ ਬਸ ਕਰਦੇ ਕਹਿੰਦਾ ਜੀ ਮੈਂ ਨਹੀਂ ਭੇਜ ਰਿਹਾ ਮੇਰੀ ਮੰਮੀ ਭੇਜ ਰਹੀ ਹੈ ਜੀ ਮੈਂ ਕਿਹਾ ਪੁੱਤ ਮੰਮੀ ਕਹਿੰਦਾ ਆਪ ਹੀ ਪੁੱਛ ਲਓ ਤਾਂ ਮੈਂ ਜਦ ਉਹਨਾਂ ਨੂੰ ਮਿਲਿਆ ਤਾਂ ਮੈਨੂੰ ਕਹਿਣ ਲੱਗੀ ਵੀ ਇਹ ਤਾਂ ਨਾ ਵੀ ਮੇਰਾ ਵੀਰ ਪਾਕਿਸਤਾਨ ਨੂੰ ਆਇਆ ਭੈਣ ਦੇ ਘਰ ਤਾਂ ਇਹ ਨਾ ਕਹੇ ਵੀ ਉਹਨੂੰ ਕੁਝ ਖਾਣ ਪੀਣ ਨੂੰ ਨਹੀਂ ਮਿਲਿਆ ਤਾਂ ਉਹ ਬੜੇ ਮੁਹੱਬਤ ਕਰਨ ਵਾਲੇ ਲੋਕ ਆ ਖੁੱਲ੍ਹੇ ਦਿਲ ਦੇ ਲੋਕ ਬਿਲਕੁਲ ਉਹ ਜਿੱਦਾਂ ਉਹਨਾਂ ਦਾ ਮੂੰਹ ਬੋਲਦੇ ਆ ਉੱਦਾਂ ਹੀ ਉਹਨਾਂ ਦੇ ਦਿਲ ਹੈ ਸਾਫ਼ ਦਿਲ ਹੈ ਇਸ ਤਰ੍ਹਾਂ ਹੀ ਹੈ ਜੀ ਤਾਂ ਉਹ ਸਾਡੀਆਂ ਵੀ ਬਾਹਾਂ ਉਹਨਾਂ ਲਈ ਖੁੱਲੀਆਂ ਅਸੀਂ ਵੀ ਉਹਨਾਂ ਨੂੰ ਜੱਫਾ ਪਾੜ ਨੂੰ ਤਰਸਦੇ ਆ ਉਹ ਸਾਨੂੰ ਜੱਫਾ ਪਾੜ ਨੂੰ ਤਰਸਦੇ ਆ ਹੈ ਜੀ ਜਿੱਦਾਂ ਤੁਸੀਂ ਕਹਿੰਦੇ ਵੀ ਮੈਂ ਲੈਂਦੇ ਪੰਜਾਬ ਦੀ ਧੀ ਆ ਤੇ ਉਹ ਚੜ੍ਹਦੇ ਪੰਜਾਬ ਦੀ ਸਾਡੀਆਂ ਧੀਆਂ ਸਾਡੀਆਂ ਭੈਣਾਂ ਉਹ ਸਾਡੇ ਭਰਾ ਵੀਰ ਹੈ ਠੀਕ ਹੈ ਜੀ ਇਹ ਵਿੱਚ ਆ ਵੀ ਬਾਰਡਰ ਦੀ ਦੀਵਾਰ ਆ ਠੀਕ ਹੈ ਜੀ ਤਾਂ ਇਨਸ਼ਾਅੱਲਾ ਦਿਲ ਤਾਂ ਦੂਰ ਨਹੀਂ ਦਿਲ 'ਚ ਦੀਵਾਰ ਨਹੀਂ ਹੋਣੀ ਚਾਹੀਦੀ ਇਸ ਤਰ੍ਹਾਂ ਹੀ ਹੈ ਬਿਲਕੁਲ ਬਿਲਕੁਲ ਅਕਸਰ ਮੈਂ ਆਪਣੇ ਸ਼ੋਅ ਦੇ ਨੀਚੇ ਕਮੈਂਟਸ ਦੇਖਦੀ ਹਾਂ ਨਾ ਤੇ ਸਰ ਗਾਲਾਂ ਬਹੁਤੀਆਂ ਆਪਣੇ ਪੰਜਾਬ 'ਚ ਪੈਂਦੀਆਂ ਅੱਛਾ ਵੈਸੇ ਉਹ ਗੱਲ ਮਸ਼ਹੂਰ ਹੈ ਨਾ ਕਿ ਵੀ ਉਰਦੂ 'ਚ ਕਹਿੰਦੇ ਗਾਲ ਦਾ ਮਜ਼ਾ ਨਹੀਂ ਆਉਂਦਾ ਜਿੱਦਾਂ ਪੰਜਾਬੀ 'ਚ ਆਉਂਦਾ ਇਸ ਤਰ੍ਹਾਂ ਹੀ ਹੈ ਹਾਲਾਂਕਿ ਬੁਰੀ ਗੱਲ ਹੈ ਇਹ ਮਜ਼ਾ ਲੈਣਾ ਨਹੀਂ ਚਾਹੀਦਾ ਹਾਂਜੀ ਉਹ ਕਹਿੰਦੇ ਜ਼ਰਾ ਮੂੰਹ ਭਰ ਜਾਂਦਾ ਜੀ ਹਾਂਜੀ ਜਿੱਦਾਂ ਕਿ ਚੜ੍ਹਦੇ ਪੰਜਾਬ ਦੀਆਂ ਰਸਮਾਂ ਸਾਡੀਆਂ ਵੀ ਰਸਮਾਂ ਉਹੀ ਹੈ ਜੀ ਜਿੱਦਾਂ ਉਹਨਾਂ ਦੇ ਗਿੱਧੇ ਮਾਈਏ ਤਾਂ ਕੋਈ ਗਿੱਧਾ ਮਾਈਆ ਆਉਂਦਾ ਨਹੀਂ ਆਉਂਦਾ ਮੈਂ ਤਾਂ ਸੁਣਦਾ ਪਹਿਲੇ ਹੁਣ ਤਾਂ ਬੁੜੀਆਂ ਰਹੀਆਂ ਨੇ ਜਿਹੜੀਆਂ ਕਹਿੰਦੀਆਂ ਬੇ ਲੱਜੇ ਓ ਲੱਜ ਤੁਹਾਨੂੰ ਨਹੀਂ ਉਹ ਬੜੇ ਸੋਹਣੇ ਗਾਉਂਦੇ ਬੜੇ ਸੋਹਣੇ ਲੱਗਦੇ ਹੁੰਦੇ ਸੀ ਹਾਂਜੀ ਉਹ ਜਿਹੜਾ ਦੌਰ ਸੀ ਨਾ ਸ਼ਾਇਦ ਜਿਹੜੇ ਆਪਣੇ ਪੰਜਾਬ ਦੇ ਲੋਕ ਸੀ ਉਹ ਬਹੁਤਾ ਹੀ ਪੁਰਾਣਾ ਦੌਰ ਸੀ ਮੈਂ ਇੰਨੀ ਪੁਰਾਣੀ ਨਹੀਂ ਨਾ ਉਦੋਂ ਇਹ ਗਾਣੇ ਮਤਲਬ ਆ ਗਿੱਧੇ ਨਾ ਵਿਆਹਾਂ 'ਚ ਬੁੱਢੀਆਂ ਕਰਦੀਆਂ ਸੀ ਅੱਛਾ ਨਹੀਂ ਉਹ ਤਾਂ ਹੋਰ ਵੀ ਬਹੁਤ ਸੋਹਣਾ ਕਹਿੰਦੀਆਂ ਸੀ ਇਹ ਉਹ ਤਾਂ ਮੈਨੂੰ ਆਉਂਦੇ ਨਹੀਂ ਸਾਡੇ ਵੀ ਕਹਿੰਦੀਆਂ ਜਿਹੜੇ ਤੋਂ ਲੋਕ ਰਹੇ ਨਹੀਂ ਹਾਂਜੀ ਉਹ ਜਿੱਦਾਂ ਕਹਿੰਦੇ ਟੱਪੇ ਮਾਈਏ ਜਿਹਨੂੰ ਕਹਿੰਦੇ ਆ ਜਿੱਦਾਂ ਕਹਿੰਦੇ ਹੁੰਦੇ ਸਾਡੇ ਤਾਂ ਵੇੜੇ ਤਾਣਾ ਤਣੀ ਦਾ ਸਾਡੇ ਤਾਂ ਵੇੜੇ ਤਾਣਾ ਤਣੀ ਦਾ ਮੁੰਡੇ ਦਾ ਪਿਓ ਤਾਂ ਕਾਣਾ ਸਦੀ ਦਾ ਵੇ ਲੱਜੇ ਓ ਲੱਜ ਤੁਹਾਨੂੰ ਨਹੀਂ
ਇਹ ਬੜਾ ਸੋਹਣਾ ਲੱਗਦਾ ਸੀ। ਹਾਂਜੀ, ਲੇਕਿਨ ਆਪਾਂ ਦੇ ਹੁਣ ਪੰਜਾਬ 'ਚ ਵਿਆਹ ਹੁੰਦੇ ਡੈਕ ਲੱਗਦੇ ਹੈ ਨਾ, ਹਾਂ, ਲੇਕਿਨ ਚੜ੍ਹਦਾ ਪੰਜਾਬ 'ਚ ਹਲੇ ਵੀ ਗਿੱਧਾ ਹੁੰਦਾ, ਦੇਖ ਲਓ ਉਹਨਾਂ ਦੀ ਰਸਮ ਹੈਗੀ ਆ, ਉਹ ਲੈ ਕੇ ਚੱਲ ਉਹਨਾਂ ਨੇ ਆਪਣਾ ਕਲਚਰ ਜਿਹੜਾ ਨਾ ਉਹ ਜ਼ਿੰਦਾ ਰੱਖਿਆ ਹੋਇਆ, ਉਸੇ ਬਿਲਕੁਲ ਤਰ੍ਹਾਂ ਗਿੱਧੇ, ਉਸੇ ਤਰ੍ਹਾਂ ਉਹਨਾਂ ਦੇ ਢੋਲੇ ਮਾਹੀਏ, ਹਾਂਜੀ, ਉਸੇ ਤਰ੍ਹਾਂ ਰਸਮਾਂ। ਇਹ ਸਾਡੇ ਵੀ ਕਦੀ ਹੁੰਦੀਆਂ ਸੀ, ਹਾਂਜੀ ਕਦੀ ਸਾਡੇ ਵੀ ਇੱਥੇ ਕਦੀ ਹੁੰਦਾ ਸੀ ਕਿ 15-15 ਦਿਨ ਦੇ ਜਿਹੜੇ ਵਿਆਹ ਹੁੰਦੇ ਸਨ, ਉਦਾਂ ਹੀ ਰਿਸ਼ਤੇਦਾਰ ਆਉਂਦੇ ਹੁੰਦੇ ਸੀ, ਉਦਾਂ ਹੀ ਅਸੀਂ ਮੰਜੇ ਬਿਸਤਰੇ ਇਕੱਠੇ ਕਰਦੇ ਸੀਗੇ, ਠੀਕ ਹੈ ਜੀ, ਉਦਾਂ ਹੀ ਜਲੇਬੀਆਂ ਕੱਢੀਆਂ ਜਾਂਦੀਆਂ ਸੀ, ਉਦਾਂ ਹੀ ਦਰੀ ਵਿਛਾ ਕੇ ਥੱਲੇ ਕੌਲੀਆਂ 'ਚ ਚਾਹ ਦੇਈ ਦੀ ਸੀ, ਠੀਕ ਹੈ। ਇਹ ਜਿਉਂ ਜਿਉਂ ਜਿੱਦਤ ਆਉਂਦੀ ਗਈ, ਉਦਾਂ ਉਦਾਂ ਰਸਮਾਂ ਖਤਮ ਹੁੰਦੀ ਗਈ। ਸਹੀ, ਹਾਂ, ਹੁਣ ਵੀ ਹੋਣੀਆਂ ਚਾਹੀਦੀਆਂ ਸੀ ਇਹ ਜੀਆਂ, ਹੁਣ ਤੇ ਕਹਿੰਦੇ ਫਟਾਫਟ ਵਿਆਹ ਤੇ ਮਗਰੋਂ ਲਾਓ। ਮੈਂ ਹੁਣ ਤਾਂ ਬਈ ਮੇਰੇ ਖਿਆਲ 1.5 ਘੰਟੇ ਦਾ ਵਿਆਹ ਰਹਿ ਗਿਆ, ਹਾਂਜੀ, ਸ਼ਾਦੀ ਹਾਲ ਚ ਆਉਂਦੇ ਆ, ਸਗੇ ਰਿਸ਼ਤੇਦਾਰ ਵੀ ਉੱਥੇ ਆਉਂਦੇ ਆ, ਲਿਫਾਫਾ ਫੜਾਇਆ, ਰੋਟੀ ਖਾਧੀ, ਖੁਦਾ ਹਾਫਿਜ਼। ਤਾਂ ਅਮੀਰਾ, ਤੁਸੀਂ ਕੁਝ ਕਹਿਣਾ ਚਾਹੋਗੇ, ਕੋਈ ਮੈਸੇਜ ਦੇਣਾ ਚਾਹੋਗੇ? ਕਿਹਨੂੰ? ਇਹ ਆਪਣੇ ਚਾਹਣ ਵਾਲਿਆਂ ਨੂੰ, ਚੜ੍ਹਦੇ ਪੰਜਾਬ ਵਾਲਿਆਂ ਨੂੰ, ਲਹਿੰਦੇ ਪੰਜਾਬ ਵਾਲਿਆਂ ਨੂੰ, ਉਹਨਾਂ ਨਿਆਣਿਆਂ ਨੂੰ ਜਿਹੜੇ ਤੁਹਾਨੂੰ ਵਿਆਹ ਦੇ ਕਹੀ ਜਾਂਦੇ ਆ। ਉਹਨਾਂ ਨਿਆਣਿਆਂ ਦਾ ਕੁਛ ਨਹੀਂ ਹੋ ਸਕਦਾ। ਦਰਅਸਲ ਸਰ, ਭੂਤ ਸਵਾਰ ਹੁੰਦਾ ਨਾ ਕਈ ਲੋਕਾਂ ਤੇ, ਕਿ ਅਸੀਂ ਇਹ ਗੱਲ ਕਰਨੀ ਵਾਇਰਲ ਹੋਣਾ, ਬਸ ਇਹ ਨਹੀਂ ਕਿ ਮੈਂ ਬਹੁਤ ਸੋਹਣੀ ਆ, ਸ਼ੀਸ਼ਾ ਮੈਂ ਵੀ ਦੇਦੀ, ਸੋਹਣੀ ਸੋਹਣੀ ਕੋਈ ਨਹੀਂ। ਮੈਂ ਉਹਨਾਂ ਨੂੰ ਇਹ ਵਾ ਕਿ ਇਹ ਗੱਲ ਕਰਾਂਗੇ ਆਪਾਂ ਤੇ ਵਾਇਰਲ ਹੋਵਾਂਗੇ। ਇੱਕ ਅੱਧਾ ਵਾਇਰਲ ਹੋ ਗਿਆ, ਮਤਲਬ ਇਹ ਤਾਂ ਨਹੀਂ ਪੂਰੇ ਲਾਹੌਰ ਦੇ ਨਿਆਣੇ ਮੇਰੇ ਪਿੱਛੇ ਲੱਗ ਜਾਣ, ਸਾਰੇ ਤਾਂ ਨਹੀਂ ਨਾ ਵਾਇਰਲ ਹੁੰਦੇ। ਬਿਲਕੁਲ, ਮਾਮਾ ਉਹਨਾਂ ਨੂੰ ਕਹਿੰਦੀ ਵੀਰਾਂ ਨੂੰ ਕਹੋ ਪੋਤਾ ਮਸ਼ਹੂਰ ਹੋ ਜਾਊਗਾ। ਹਾਂ, ਵੀਰਾਂ ਦੇ ਪਿੱਛੇ ਜਾਓ। ਤੇ ਬਾਕੀ ਮੈਂ ਪੈਗਾਮ ਦੇਣਾ ਚਾਹੁੰਦੀ ਪੂਰੇ ਪੰਜਾਬ ਨੂੰ, ਮੈਂ ਹਮੇਸ਼ਾ ਕਹਿੰਦੀ ਕਿ ਲਹਿੰਦਾ ਚੜ੍ਹਦਾ ਪੰਜਾਬ ਇੱਕੋ ਹੀ ਪੰਜਾਬ ਆ ਮੇਰੇ ਲਈ। ਮੇਰੇ ਪੰਜਾਬ ਤੋਂ ਬਹੁਤ ਪਿਆਰ ਮਿਲਦਾ, ਪੰਜਾਬ ਤੋਂ ਬਾਹਰ ਵੀ, ਈਵਨ ਕਿ ਜਿੱਥੇ ਜਿੱਥੇ ਪੰਜਾਬੀ ਰਹਿੰਦੇ। ਮੈਂ ਹਮੇਸ਼ਾ ਕਹਿੰਦੀ ਹਾਂ ਕਿ ਦਿਲ ਅਤੇ ਨੀਅਤ ਸਾਫ਼ ਰੱਖਿਆ ਕਰੋ ਸਾਰੇ, ਅਗਰ ਤੁਹਾਡੀ ਨੀਅਤ ਜਾਂ ਦਿਲ ਸਾਫ਼ ਆ ਤਾਂ ਰੱਬ ਵੀ ਤੁਹਾਡਾ ਸਾਥ ਦਿੰਦਾ। ਅਤੇ ਬਹੁਤ ਸ਼ੁਕਰੀਆ, ਤੁਸੀਂ ਇੰਨਾ ਪਿਆਰ ਕਰਦੇ ਹੋ ਪਾਕਿਸਤਾਨੀਆਂ ਨੂੰ, ਈਵਨ ਕਿ ਮੈਨੂੰ ਹੀ ਨਹੀਂ, ਸਾਡੇ ਪਾਕਿਸਤਾਨ ਦੇ ਜਿੰਨੇ ਵੀ ਆਰਟਿਸਟ ਆ, ਕੋਮੇਡੀਅਨ ਆ, ਜਿਸਾ ਕਿ ਸਰ ਨੇ, ਤੁਸੀਂ ਇੰਨਾ ਪਿਆਰ ਕਰਦੇ ਹੋ, ਚਾਹੁੰਦੇ ਹੋ, ਅਤੇ ਇਹੀ ਪਿਆਰ ਤੁਸੀਂ ਜ਼ਰਾ ਪ੍ਰੋਗਰਾਮ ਸ਼ੇਅਰ ਕਰਕੇ ਵੀ ਦਿਖਾਇਆ ਕਰੋ ਨਾ, ਅਤੇ ਸਾਨੂੰ ਅੱਛਾ ਲੱਗੇਗਾ, ਵਧੀਆ ਕਮੈਂਟਸ ਕਰਿਆ ਕਰੋ ਸਰ, ਤੁਹਾਡੇ ਵਾਲਾ ਕੰਮ ਵੀ ਕਰਦਾ। ਤੁਹਾਡੀ ਮਿਹਰਬਾਨੀ ਜੀ, ਬੜੀ ਮਿਹਰਬਾਨੀ ਹੈ ਵੀਰਾ, ਤੁਸੀਂ ਇਸ ਵੇਲੇ ਇਸ ਟਾਈਮ ਤੁਸੀਂ ਤਸ਼ਰੀਫ ਲਿਆਏ, ਮੈਂ ਤੁਹਾਡਾ ਬਹੁਤ ਮਸ਼ਕੂਰ ਹਾਂ। ਤਾਂ ਅੱਲਾ ਤੁਹਾਨੂੰ ਦਿਨ ਦੁਗਣੀ ਰਾਤ ਚੁਗਣੀ ਤਰੱਕੀ ਦੇਵੇ, ਚੜ੍ਹਦੀ ਕਲਾ 'ਚ ਰਹੋ, ਹਾਂਜੀ, ਇਸੇ ਤਰ੍ਹਾਂ ਲੋਕਾਂ ਦੇ ਚਿਹਰਿਆਂ ਉੱਤੇ ਹਾਸੇ ਬਣਦੇ ਰਹੋ। ਅੱਜ ਜੀ ਸਾਡੇ ਨਾਲ ਅਬੀਰਾ ਖਾਨ ਜੀ ਸੀ, ਤਾਂ ਹੁਣ ਅੱਗੇ ਇਨਸ਼ਾਅੱਲਾ ਫਿਰ ਮੁਲਾਕਾਤ ਹੋਏਗੀ। ਮੈਨੂੰ ਤਾਂ ਅਬੀਰਾ ਖਾਨ ਨੂੰ ਹੁਣ ਆ ਗਿਆ ਬਖਸ਼ੋ, ਇਜਾਜ਼ ਦਿਓ, ਅੱਲਾ ਹਾਫਿਜ਼।